अच्छा जी, इलेक्टोरल बॉन्ड दे नाल बीजेपी नू सब तो ज़्यादा 6,000 करोड़ दा चंदा किने किनू दिता पता नहीं। ते चुनाव आयोग ने 663 पेजा दी दो जड़ियां लिस्टा वो अपलोड कीतियां। सारी गल जी ध्यान नाल सुन लियो, फिर ही समझ लगेगी, नहीं तो वीडियो जड़ी वो ना देखियो। चुनाव आयोग ने मंगलवार को इलेक्टोरल बॉन्ड का डेटा अपनी वैबसाइट के उत्ते जारी किया। ये मुताबक भाजपा सब तो ज़्यादा चंदा लैन वाली पार्टी आ। 12 अप्रैल 2019 तो 11 जनवरी 2024 तक पार्टी को सब तो ज़्यादा 6,060 करोड़ रुपए मिले। तो लिस्ट के दूसरे नंबर पर तृणमूल कांग्रेस 1,609 करोड़, तो तीसरे से जी कांग्रेस पार्टी 1,421 करोड़ आ। हालांकि किस कंपनी ने किस पार्टी को किन्ना चंदा दिता आ, यदी लिस्ट का जिक्र जो नहीं किया गया। दरअसल चुनाव आयोग ने वैबसाइट के उत्ते 763 पेजा दियां दो लिस्टां अपलोड कीतियां, तुसीं जाके देख सकते हैं। एक दे विच जिहड़ा बॉन्ड खरीदण वालियां दी जानकारी है, ते दूसरी दे विच राजनीतिक दलां नूं मिले बॉन्ड दी डिटेल आ। राजनीतिक पार्टियां नूं सब तो ज़्यादा चंदा देण वालियां जिहड़ियां कंपनियां च फ्यूचर गेमिंग एंड होटल सर्विसिज PR आ, जिन्हें 1,368 करोड़ के बॉन्ड खरीदे। कंपनी ने यह बॉन्ड 21 अक्टूबर 2020 तो जनवरी 2024 दे विच खरीदे। कंपनी के खिलाफ लॉटरी रेगुलेशन एक्ट 1998 के तहत ते IPC के तहत कई मामले दर्ज आ। चुनावी बॉन्ड इनकैश कराने वालियां पार्टियां विच कांग्रेस, तृणमूल कांग्रेस, आम आदमी पार्टी, समाजवादी पार्टी, AIADMK, BRS, शिवसेना, TDP, YSR, कांग्रेस, DMK, JDS, NCP, JDU ते राजद भी शामिल आ। सुप्रीम कोर्ट ने आयोग नूं 15 मार्च तक डाटा सार्वजनिक करने का आदेश दिता सी। इस तो पहला भारतीय स्टेट बैंक ने 12 मार्च 2024 नूं सुप्रीम कोर्ट के डेटा सबमिट किया सी। कोर्ट के निर्देश के उत्ते SBI ने चुनाव आयोग नूं बॉन्ड के नाल जुड़ी जानकारी दिती। सो चंदा लैण वालियां टॉप 10 पार्टियां जी, भाजपा 6,060 करोड़, तृणमूल 1,609, कांग्रेस 1,421, BRS जी 1,214, बीजद 775, DMK 639, YSR कांग्रेस 337, तेलुगु देशम पार्टी 218, शिवसेना 158, राजद 72.50। चंदा देण वालियां जिहड़ियां कंपनियां च नंबर एक ते आ फ्यूचर गेमिंग ते होटल सर्विसिज PR 1,368, मेगा इंजीनियरिंग 966 एंड इंफ्रास्ट्रक्चर लिमिटेड, उस तो बाद भारती ग्रुप 247 ते होर भी जिहड़ियां बहुत सारियां हैं, मदन लाल लिमिटेड 185। सो जी किने किनू चंदा दिता ये पता नहीं चलिया। दोनों लिस्टां दे विच पौण खरीदण वाले ते इन्हां नूं इनकैश कराने वालियां दे नाम तां हैगे, लेकिन ये पता नहीं चलता कि किने जिहड़ा ये पैसा किस पार्टी नूं दिता है। इस मामले दे विच याचिका लगाने वाले ADR दे वकील प्रशांत भूषण ने सवाल चक्या कि SBI ने यह ਉਹ ਯੂਨੀਕੋਰਨ ਨਹੀਂ ਦੱਸਿਆ ਜਿਹਦੇ ਨਾਲ ਪਤਾ ਚੱਲਦਾ ਆ ਕਿ ਕਿਹਨੇ ਕਿਹਨੂੰ ਚੰਦਾ ਦਿੱਤਾ ਆ। ਐਸੇ ਦੇ ਵਿੱਚ ਕੋਰਟ ਦੀ ਜਾਣਕਾਰੀ ਦੇ ਲਈ ਉਹ ਫਿਰ ਸੁਪਰੀਮ ਕੋਰਟ ਜਿਹੜੇ ਜਾ ਸਕਦੇ ਆ। ਕਾਂਗਰਸ ਨੇ ਇਲੈਕਟੋਰਲ ਬੌਂਡ ਦੇ ਡਾਟਾ ਦੇ ਉੱਤੇ ਸਵਾਲ ਚੱਕੇ। ਪਾਰਟੀ ਨੇ ਕਿਹਾ ਕਿ ਦਾਨਦਾਤਾਵਾਂ ਅਤੇ ਇਹਨੂੰ ਲੈਣ ਵਾਲਿਆਂ ਦੇ ਆਂਕੜਿਆਂ ਦੇ ਵਿੱਚ ਅੰਤਰ ਆ। ਦਾਨਦਾਤਾਵਾਂ ਨੇ 1871 ਐਂਟਰੀ ਜਿਹੜੀ ਉਹ ਉਹਨਾਂ ਦੀ ਆ, ਜਦਕਿ ਲੈਣ ਵਾਲਿਆਂ ਦੀ 2421 ਜਿਹੜੀ ਉਹ ਇਹਦੀ ਐਂਟਰੀ ਆ। ਪਾਰਟੀ ਨੇ ਵੀ ਪੁੱਛਿਆ ਕਿ ਯੋਜਨਾ 2017 ਦੇ ਵਿੱਚ ਸ਼ੁਰੂ ਹੋਈ ਸੀ ਤਾਂ ਇਹਨੂੰ ਅਪ੍ਰੈਲ 2019 ਦਾ ਹੀ ਡਾਟਾ ਕਿਉਂ ਆ। ਆਯੋਗ ਦਾ ਕਹਿਣਾ ਹੈ ਕਿ ਇਹ ਜਾਣਕਾਰੀ SBI ਤੋਂ ਇਵੇਂ ਹੀ ਜਿਹੜੀ ਮਿਲੀ ਆ। 2019-2024 ਦੇ ਵਿੱਚ 1,334 ਕੰਪਨੀਆਂ ਲੋਕਾਂ ਨੇ ਕੁੱਲ 1,618 ਕਰੋੜ ਰੁਪਏ ਦੇ ਬੌਂਡ ਖਰੀਦੇ। 27 ਦਲਾਂ ਨੇ ਜਿਹੜੇ ਉਹ ਬਣਾਏ। ਸੋ ਸਭ ਤੋਂ ਵੱਡਾ ਚੁਣਾਵੀ ਚੰਦਾ ਫਿਊਚਰ ਗੇਮਿੰਗ ਐਂਡ ਹੋਟਲ ਸਰਵਿਸਿਜ਼ ਨੇ ਦਿੱਤਾ ਆ। ਕੰਪਨੀ ਸਿੱਕਿਮ, ਨਾਗਾਲੈਂਡ ਅਤੇ ਪੱਛਮੀ ਬੰਗਾਲ ਸਮੇਤ ਪੂਰੇ ਦੇਸ਼ ਦੇ ਵਿੱਚ ਲੋਟਰੀ ਟਿਕਟ ਵੇਚਦੀ ਆ, ਅਤੇ ਇਹਨੂੰ ਲੋਟਰੀ ਕਿੰਗ ਮਾਰਟਿਨ ਸੈਂਟੀਆਗੋ ਚਲਾਉਂਦੇ ਆ, ਅਤੇ ਉਹਨਾਂ ਨੇ 1,368 ਕਰੋੜ ਰੁਪਏ ਦਾ ਚੰਦਾ 21 ਅਕਤੂਬਰ 2020 ਤੋਂ ਜਨਵਰੀ 2024 ਦੇ ਵਿੱਚ ਜਿਹੜਾ ਉਹ ਦਿੱਤਾ ਆ। ਸੋ ਭਾਜਪਾ ਨੂੰ 1 ਕਰੋੜ ਕੀਮਤ ਵਾਲੇ 5,854 ਬੌਂਡ ਮਿਲੇ, ਤ੍ਰਿਣਮੇਲ ਨੂੰ 1,467, ਕਾਂਗਰਸ ਨੂੰ 1,318, ਬੀਜਦ ਨੂੰ 766। ਸੋ ਹੁਣ ਦੇਖੋ ਜੀ ਅੱਗੇ ਕੀ ਜਿਹੜੇ ਉਹ ਮਤਲਬ ਕਿ ਹੁੰਦਾ ਆ। ਜਿਹੜੇ ਵੱਡੇ ਪ੍ਰੋਜੈਕਟ ਲੈਣ ਵਾਲੀ ਮੇਗਾ ਗਰੁੱਪ ਨੇ 1,200 ਕਰੋੜ ਦਾ ਚੰਦਾ ਦਿੱਤਾ। ਮੇਗਾ ਇੰਜੀਨੀਅਰਿੰਗ ਐਂਡ ਇਨਫਰਾ ਨੇ 980 ਕਰੋੜ ਦਿੱਤੇ ਆ। ਇਹਦੇ 'ਚ ਗਰੁੱਪ ਦੀ ਕੰਪਨੀ UP ਪਾਵਰ ਕਾਰਪੋਰੇਸ਼ਨ ਨੇ 220 ਕਰੋੜ ਜਿਹੜੇ ਅਲੱਗ ਤੋਂ ਦਿੱਤੇ ਆ, ਅਤੇ ਗਰੁੱਪ ਦੇ ਉੱਪਰ ਤੇਲੰਗਾਨਾ ਦੀ ਕਾਲੇ ਸ਼ਵਰਮ ਲਿਫਟ ਪ੍ਰੋਜੈਕਟ ਦੇ ਵਿੱਚ 38,000 ਕਰੋੜ ਦੀ ਅਨਿਯਮਿਤਤਾ ਦਾ ਜਿਹੜਾ ਉਹ ਆਰੋਪ ਲੱਗਾ ਸੀ।
ਸੋ ਦੇਖੋ ਹੁਣ ਕੀ ਹੁੰਦਾ ਆ, ਤੁਸੀਂ ਜਾ ਕੇ ਚੈੱਕ ਕਰਿਓ ਅਤੇ ਜਿਹੜੀ ਨਵੀਂ ਕੋਈ ਅਪਡੇਟ ਆਉਂਦੀ ਉਹ ਤੁਹਾਨੂੰ ਮੈਂ ਦੱਸੂੰਗਾ। ਲੇਕਿਨ ਇਹ ਸੁਣਵਾਈ ਹੋਈ ਸੀ ਜੀ ਸੁਪਰੀਮ ਕੋਰਟ ਦੇ ਵਿੱਚ, ਇਲੈਕਟਰਲ ਬੌਂਡ ਦੇ ਉੱਪਰ 5 ਸੁਣਵਾਈਆਂ ਹੋਈਆਂ ਸੀ, 15 ਫਰਵਰੀ, 2 ਨਵੰਬਰ, 1 ਨਵੰਬਰ ਅਤੇ 31 ਅਕਤੂਬਰ ਨੂੰ, ਅਤੇ ਉਸ ਤੋਂ ਬਾਅਦ ਇਹ ਸਾਰਾ ਜਿਹੜਾ ਹੋਇਆ ਆ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਹੈ ਕੀ ਆ ਇਹ। ਚੁਣਾਵੀ ਹੈ ਇਲੈਕਟੋਰਲ ਬੌਂਡ ਸਕੀਮ 2017 ਦੇ ਬਜਟ ਦੇ ਵਿੱਚ ਉਸ ਵਕਤ ਦੇ ਵਿੱਤ ਮੰਤਰੀ ਅਰੁਣ ਜੇਟਲੀ ਨੇ ਪੇਸ਼ ਕੀਤੀ ਸੀ 2 ਜਨਵਰੀ 2018 ਨੂੰ, ਕੇਂਦਰ ਸਰਕਾਰ ਨੇ ਇਹਨੂੰ ਨੋਟੀਫਾਈ ਕੀਤਾ। ਅਤੇ ਇਹ ਇੱਕ ਤਰ੍ਹਾਂ ਦਾ ਜਿਹੜਾ ਪ੍ਰੋਮਿਸਰੀ ਨੋਟ ਹੁੰਦਾ ਆ, ਇਹਨੂੰ ਬੈਂਕ ਨੋਟ ਵੀ ਕਹਿੰਦੇ ਆ। ਇਹਦੇ ਵਿੱਚ ਕੋਈ ਵੀ ਭਾਰਤੀ ਨਾਗਰਿਕ ਜਾਂ ਕੰਪਨੀ ਜਿਹੜਾ ਇਹਨੂੰ ਖਰੀਦ ਸਕਦੀ ਆ। ਸੋ ਵਿਵਾਦਾਂ ਦੇ ਵਿੱਚ ਕਿਉਂ ਆਇਆ, 2017 ਦੇ ਵਿੱਚ ਅਰੁਣ ਜੇਟਲੀ ਨੇ ਇਹਨੂੰ ਪੇਸ਼ ਕਰਦੇ ਵਕਤ ਦਾਅਵਾ ਕੀਤਾ ਸੀ ਕਿ ਇਹਨੂੰ ਇਹਦੇ ਨਾਲ ਰਾਜਨੀਤਿਕ ਪਾਰਟੀਆਂ ਨੂੰ ਮਿਲਣ ਵਾਲੀ ਫੰਡਿੰਗ ਅਤੇ ਚੁਣਾਵ ਵਿਵਸਥਾ ਦੇ ਵਿੱਚ ਪਾਰਦਰਸ਼ਤਾ ਆਏਗੀ, ਬਲੈਕ ਮਨੀ ਦੇ ਉੱਪਰ ਅੰਕੁਸ਼ ਲੱਗੇਗਾ। ਅਤੇ ਵਿਰੋਧ ਕਰਨ ਵਾਲਿਆਂ ਦਾ ਕਹਿਣਾ ਸੀ ਇਲੈਕਟ੍ਰੋਨਲ ਬੌਂਡ ਖਰੀਦਣ ਵਾਲੇ ਦੀ ਪਹਿਚਾਣ ਜ਼ਾਹਿਰ ਨਹੀਂ ਕੀਤੀ ਜਾਂਦੀ, ਇਹਦੇ ਨਾਲ ਚੁਣਾਵਾਂ ਦੇ ਵਿੱਚ ਕਾਲੇ ਧਨ ਦਾ ਇਸਤੇਮਾਲ ਦਾ ਇਹ ਜ਼ਰੀਆ ਬਣ ਸਕਦਾ ਆ। ਸੋ ਹੁਣ ਪਤਾ ਲੱਗੇਗਾ, ਅਤੇ ਇਹਨੂੰ ਕੋਈ ਵੀ ਇੰਡੀਅਨ ਖਰੀਦ ਸਕਦਾ ਸਕਦਾ ਸੀ, 15 ਦਿਨ ਦੀ ਵੈਲਿਡਿਟੀ। ਚੈੱਕ ਕਰਿਓ ਇਹ ਸਾਰਾ ਜਿਹੜਾ ਆਰਟੀਕਲ ਬਹੁਤ ਵੱਡਾ ਆਇਆ ਹੋਇਆ ਆ, ਅਤੇ ਇਹਦੇ 'ਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ।